चलो सानू तुसी गद्दारी का खिताब देंदे हो, मैनू यह दसो भी तुसी कौम दे हीरियां ने पंत वास्ते की कुछ किया जी, डिटेल दिओ डिटेल विद दलीलां ना तुसी गल करदे हो। अजे आप कुश्ती वाली गल ते भी आना, चैलेंज वाली गल ते भी आना, जायो ना कितने। उस तो बाद बंदी सिंघां दा मोर्चा लग्या होया, तुहाडे मूंह दे विचों तुहाडी जबान चों गल फुटी, बेअदबियां दी गल तुहाडे मूंह चों फुटी, कोई गल हो कौम की चढ़ती कला की गल हो लत्त खिंचा सुभाविक है, क्योंकि तुहाडे पेज गल आउंदी है पेजां दे उपर, पेजां दी कमाईयां दे उपर सानू भी तेरे। हां जी नेकी अंकल की हाल चाल है, तुहानू बहुत बहुत प्यार। राजपुरे की धरती तो तुसी दूर बैठे हो न्यूजीलैंड, तुहानू एक दूरों फ्लैंग किस भेज रहे हैं। की हाल है डडरी जी, तुसी ठीक हो? बहुत टाइम हो गया तुहाडे नाल गल्लां ही नहीं कीतियां, ते तुहानू असी प्यार नहीं दे सकते भावे नेड़े भी होंदे, क्योंकि तुहाडे प्यार ते सिर्फ साडे भरा बिट्टू दा हक है, सो असी उहदा हक नहीं खो सकते। उम्मीद करदा मेरे भाभी जी ठीक होवोगे तुसी भी। ते चलो विषय ते आउने आ, जिवें तुसी लियाकत नाल गल करदे हो, मैं सोचिया परवाना 24 घंटे मार धार दीआं गल्लां कर दिंदा, लियाकत नाल ही गल कर लईए। विशा यह है भी मैं हैरान हो जाना जदों तुहाडियां भेडां दियां मैं कमेंट कई बार वेखी दे रहे जां पोस्टां वेखी दियां ने, पर वो हैरानगी ना हुण खत्म जी हो गई है। वो स्याणे कहिंदे जिद्दां दी कोको उद्दां दे बच्चे, जे भेडां ने भेडां दे न्याणिआं ने मैं तां करनी होई आ, पर मैं हैरान हाँ भी जिहड़े नेकी जी तुहानू सुणदे ने यार किदां दी मानसिकता वाले लोग होणगे ओ, तुसी तां उहनूं अपग्रेड कहिंदे हो दिमाग स्ट्रैच। भाभी जी जिहड़े ने साडे डडरी जी डडरी जी ओह कहिंदे ने स्ट्रैच करदे आ दिमाग नूं। मेरी एक पोस्ट तुसी जिहड़ी मैं नाल नाल तुहानूं दिखाई जांदा मेरे पेज ते, तुसी अपने पेज ते जिहड़ी आ शेयर कीती आ भी परवाने ने आ पोस्ट पाई, मैं कोई सफाई नहीं दे रहा ना मैनूं तुहाडे वर्गे नूं सफाइयां देण दी लोड़ आ, पर मैं हैरान हाँ भी तुसी ते तुहाडे चेले चपटे जां भाभी साडी ढडरी भी इन्नी हद तक तुसी गिर सकदे हो भी तुहानूं हुण फेक पोस्टां दा सहारा जिहड़ा है ओह लैणा पै रिहा। इस करके मैनूं लगदा है भी अकाल पुरख वाहिगुरू दी असीस साडे सिर ते है ते गुड्डी साडी चढ़दी पई आ, क्योंकि तुहानूं हुण फेक पोस्टां दा सहारा लैणा पैंदा पिया। मेरे पेज ते जायो, मैं कल अगे होर भी करनी चैलेंज वाली, ओह भी छड्डियो ना वीडियो नूं पूरी वेखियो, ते तुहाडे पेज ते ना 90% प्लस वीडियो ओह ने जिहड़े च तुसी निंदिया, भावें वीर अमृतपाल सिंह आ, भावें मेरा वीर अमृत अकाली आ, भावें मैं आ, भावें कोई पंथ नाल जुड़िया काम कर रहा, तुसी निंदिया बस दब्बी चलो काम। मैनूं एक गल दा जवाब दिओ, असीं तां हो गए पंथ दे गद्दार तुहाडी निगाह दे विच, ते तुसी हो गए पंथ दे सरमौर हीरे। चलो सानू तुसी गद्दारी का खिताब देंदे हो, मैनूं यह दसो भी तुसी कौम दे हीरियां ने पंथ वास्ते की कुछ किया जी, डिटेल दिओ डिटेल विद दलीलां ना तुसी गल करदे हो। अजे आप कुश्ती वाली गल ते भी आना, चैलेंज वाली गल ते भी आना, जायो ना कितने। उस तो बाद बंदी सिंघां दा मोर्चा लग्या होया, तुहाडे मूंह दे विचों तुहाडी जबान चों गल फुटी, बेअदबियां दी गल तुहाडे मूंह चों फुटी, कोई गल हो कौम की चढ़ती कला की गल हो लत्त खिंचा सुभाविक है, क्योंकि तुहाडे पेज गल आउंदी है पेजां दे उपर, पेजां दी कमाईयां दे उपर सानू भी तेरे चेले छपे न्याणे जे मैं करदे कहिंदे रहिंदे भी कमाईयां करदे, चल आ भी तेनूं इत्थे कहिंदे आ दलीलां नाल, तूं अपने पेज खोल सोशल मीडिया दे ते साडे सोशल मीडिया दे यूट्यूबां खोल लै, जे जिहनूं जिहनूं जे तेनूं कमाई वध आउंदी होई ਤਾਂ ਤੇਰਾ ਚੈਨਲ ਅਸੀਂ ਲੈ ਲਵਾਂਗੇ, ਜੇ ਸਾਨੂੰ ਆਉਂਦੀ ਹੋਈ ਤੂੰ ਸਾਡਾ ਚੈਨਲ ਲੈ ਜੀ, ਠੀਕ ਆ। ਜੇ ਸਾਨੂੰ ਕਮਾਈ ਆਉਂਦੀ, ਪਹਿਲੀ ਗੱਲ ਤਾਂ ਆਉਂਦੀ, ਜੇ ਆਉਂਦੀ ਹੋਈ ਤਾਂ ਵੀ ਤੂੰ ਚੈਨਲ ਸਾਡਾ ਆਪਣੇ ਪੇਜ ਅਸੀਂ ਤੈਨੂੰ ਦੇ ਦੇਵਾਂਗੇ, ਠੀਕ ਆ, ਮਨਜ਼ੂਰ ਆ? ਨਹੀਂ ਕਰਨਾ ਮਨਜ਼ੂਰ, ਤੇਰੇ ਚ ਹੈ ਨੀ ਔਕਾਤ ਨੀ। ਉਸ ਤੋਂ ਬਾਅਦ ਅੱਗੇ ਗੱਲ ਆਉਂਦੀ ਆ ਪਿੰਡ, ਤੇਰੇ ਪਿੰਡ ਆ ਦੁਆਬੇ ਦੇ ਵਿੱਚ ਆ, ਅੱਛਰਵਾਲ ਕਰਕੇ ਪਿੰਡ ਆ। ਮੈਂ ਹੈਰਾਨ ਆ ਜਿਸ ਬੰਦੇ ਦੀ ਪਿੰਡ ਵਿੱਚ ਕੋਈ ਇੱਜ਼ਤ ਨੀ ਯਾਰ, ਉਹ ਬਾਹਰ ਤੂੰ ਨਿਊਜ਼ੀਲੈਂਡ ਬੈਠਾ ਕੀ ਕਰੇਗਾ, ਚਾਰ ਭੇਡਾਂ ਜਿਹੀਆਂ ਬਣਾ ਕੇ ਨਾਲ ਮੈਂ ਕਰਨ ਵਾਲੀ ਆ, ਜਿਸ ਬੰਦੇ ਦੀ ਔਕਾਤ ਮੈਂ ਵੀ ਬੈਠਾ। ਚੱਲ ਇੱਦਾਂ ਕਰਦੇ ਹਾਂ ਕਿ ਨੇਕੀ ਨੂੰ ਗੱਲ ਕਹਿ ਰਿਹਾ ਮੈਂ, ਨੇਕੀ
ਆਪਾਂ ਪਿੰਡਾਂ ਦੇ ਰਾਊਂਡ ਲਾਉਂਦੇ ਹਾਂ ਦੋਵੇਂ, ਮੈਂ ਤੇਰੇ ਨਾਲ ਤੇਰੇ ਪਿੰਡ ਚੱਲੂ, ਤੂੰ ਮੇਰੇ ਨਾਲ ਮੇਰੇ ਪਿੰਡ ਚੱਲੇ, ਦੇਖ ਲੈਂਦੇ ਹਾਂ ਵੀ ਕੀ ਔਕਾਤ ਹੁੰਦੀ ਹੈ ਬੰਦੇ ਦੀ। ਤੈਨੂੰ ਤੇਰੇ ਪਿੰਡ ਵਾਲੇ ਤੇਰੀ ਔਕਾਤ ਦਿਖਾ ਦੇਣਗੇ ਅਤੇ ਮੈਨੂੰ ਮੇਰੇ ਪਿੰਡ ਵਾਲੇ ਮੇਰੀ ਔਕਾਤ ਦਿਖਾ ਦੇਣਗੇ, ਮਨਜ਼ੂਰ ਹੈ? ਨਹੀਂ ਹੋਣਾ ਮਨਜ਼ੂਰ ਤੇਰੇ ਕੋਲੋਂ, ਇਹ ਵੀ ਨਹੀਂ ਹੋਣਾ, ਤਿਲਾਂ 'ਚ ਤੇਲ ਚਾਹੀਦਾ। ਅੱਛਾ ਹੁਣ ਅਗਲੀ ਗੱਲ ਜਿਹੜੀ ਆ, ਮੈਂ ਦੋਨਾਂ ਨੂੰ ਕਹਿਣ ਲੱਗਾ, ਭਾਬੀ ਜੀ ਨੂੰ ਵੀ, ਡੱਡਰੀ ਜੀ ਨੂੰ ਵੀ ਅਤੇ ਤੈਨੂੰ ਵੀ। ਪਿੱਛੇ ਜੇ ਇੱਕ ਵੀਰ ਨੇ ਸਾਨੂੰ ਚੈਲੰਜ ਕੀਤਾ ਕੁਸ਼ਤੀ ਦਾ ਅਤੇ ਤੇਰੀਆਂ ਭੇਡਾਂ ਨੇ ਅਤੇ ਤੁਸੀਂ ਬੜੀਆਂ ਪੋਸਟਾਂ ਪਾਈਆਂ ਤੇਰੇ ਪੇਜ 'ਤੇ, ਆਹ ਦੇਖ ਪੋਸਟਾਂ ਜਿਹੜੀਆਂ ਨੇ ਤੇਰੇ ਪੇਜ 'ਤੇ ਚੱਲ ਰਹੀਆਂ ਨੇ, ਵੀ ਪਰਵਾਨਾ ਹੁਣ ਚੈਲੰਜ ਅਸੈਪਟ ਕਰੇ। ਮੈਂ ਤਾਂ ਚੈਲੰਜ ਅਸੈਪਟ ਕਰਦਾ, ਹੁਣ ਵੀ ਤੈਨੂੰ ਕਹਿ ਰਿਹਾ ਵੀ ਕਰਦਾ, ਪਰ ਤੂੰ ਉਸ ਬੰਦੇ ਨੂੰ, ਜ਼ਿੰਮੇਵਾਰੀ ਤੇਰੀ ਆ, ਨੇਕੀ ਰਿੰਗ ਦੇ ਵਿੱਚ ਲੈ ਕੇ ਆਉਣ ਦੀ ਜ਼ਿੰਮੇਵਾਰੀ ਤੇਰੀ ਆ। ਮੈਂ ਚੈਲੰਜ ਬਿਲਕੁਲ ਅਸੈਪਟ ਕਰਦਾ, 200% ਮੈਂ ਚੈਲੰਜ ਅਸੈਪਟ ਕਰਦਾ ਉਸ ਵੀਰ ਦਾ, ਉਸ ਭਰਾ ਦਾ, ਪਰ ਜ਼ਿੰਮੇਵਾਰੀ ਤੇਰੀ ਆ, ਨਾਲ ਤੂੰ ਹੋਵੇ ਰਿੰਗ ਦੇ ਵਿੱਚ ਬਰਾਬਰ, ਤੂੰ ਹੋਵੇ ਉੱਤੇ। ਸਵਾਦ ਤਾਂ ਹੈ ਢੱਡਰੀ ਭਾਬੀ ਜੀ, ਤੁਸੀਂ ਵੀ ਨਾਲ ਹੀ ਆ ਜਿਓ ਜੇ, ਸਵਾਦ ਤਾਂ ਹੈ, ਤੁਸੀਂ ਉੱਥੇ ਬੈਠ ਕੇ ਵੇਖੋ ਤੁਸੀਂ ਫਿਰ ਪਰਵਾਨੇ ਦੀ ਕੁਸ਼ਤੀ ਤੇ ਜਾਂ ਵੀਰ ਜੁਝਾਰ ਸਿੰਘ ਦੀ ਕੁਸ਼ਤੀ, ਤੁਸੀਂ ਆਓ ਜੇ ਕੁਸ਼ਤੀ ਉਹ ਵੇਖਣੀ ਹੈ, ਤੁਸੀਂ ਵੇਖੋ ਆ ਕੇ ਦਰਸ਼ਕ, ਤੁਸੀਂ ਸਪੋਰਟ ਕੀਤੀ ਉਹਨੂੰ ਪੂਰੀ, ਰੱਜ ਕੇ ਤੁਸੀਂ ਉਹਨੂੰ ਸਪੋਰਟ ਕੀਤੀ ਹੈ, ਰੱਜ ਕੇ ਤੁਸੀਂ ਉਹਦੀਆਂ ਪੋਸਟਾਂ ਜਿਹੜੀਆਂ ਸ਼ੇਅਰ ਕੀਤੀਆਂ ਨੇ ਪਾਈਆਂ ਨੇ, ਜਿਹੜਾ ਮੈਨੂੰ ਚੈਲੇਂਜ ਕੀਤਾ, ਪਰ ਸਵਾਦ ਤਾਂ ਹੈ ਚੈਲੇਂਜ ਦਾ ਜੇ ਤੁਸੀਂ ਆ ਕੇ ਕੁਸ਼ਤੀ ਵੇਖੋ। ਜੇ ਤੁਹਾਡੇ ਤਿਲਾਂ 'ਚ ਤੇਲ ਹੈ, ਦਮ ਹੈ, ਤਾਂ ਤੁਸੀਂ ਉਹਨੂੰ ਲੈ ਕੇ ਜ਼ਰੂਰ ਆਇਓ, ਪਰ ਲੈ ਕੇ ਆਪ ਆਇਓ, ਉਹਨੂੰ ਨਾ ਕਿਹੋ ਵੀ ਤੂੰ ਜਾ, ਨਾ, ਤੁਸੀਂ ਆਪ ਨਾਲ ਲੈ ਕੇ ਆਇਓ, ਮੈਨੂੰ ਚੈਲੰਜ ਜਿਹੜਾ ਉਹ ਅਸੈਪਟ ਹੈ। ਅਤੇ ਇਸ ਕਰਕੇ ਬਾਕੀ ਮੈਂ ਇਹ ਸਫਾਈਆਂ ਨਹੀਂ ਦੇ ਰਿਹਾ, ਡੰਗਰਾਂ ਨੂੰ ਸਫਾਈਆਂ ਦੇਣ ਦੀ ਕਦੇ ਲੋੜ ਨਹੀਂ ਹੁੰਦੀ, ਪਰ ਮੈਂ ਤਾਂ ਇਹ ਸੋਚ ਕੇ ਹੈਰਾਨ ਹਾਂ ਵੀ ਸੱਚੇ ਪਾਤਸ਼ਾਹ ਕਿੱਡੀ ਬਖਸ਼ਿਸ਼ ਕੀਤੀ ਹੈ ਸਾਡੇ 'ਤੇ ਤੂੰ, ਵੀ ਜਿਹੜਾ ਹੁਣ ਭੇਡਾਂ ਦਾ ਲਾਣਾ ਇਹਨਾਂ ਨੂੰ ਫਿਰ ਦੁਬਾਰਾ ਫੇਕ ਪੋਸਟਾਂ ਦੀ ਜਿਹੜੀ ਆ ਜ਼ਰੂਰਤ ਪੈਣ ਲੱਗ ਗਈ ਆ। ਚਲੋ ਤੁਹਾਡੇ 'ਤੇ ਵੀ ਗੁਰੂ ਤਰਸ ਕਰੇ, ਤੁਹਾਨੂੰ ਵੱਧ ਤੋਂ ਵੱਧ ਫੇਕ ਪੋਸਟਾਂ ਬਣਾਉਣ ਦਾ ਬਲ ਬਖਸ਼ੇ, ਮੈਂ ਤਾਂ ਅਰਦਾਸ ਕਰਦਾ। ਅਤੇ ਤੁਹਾਡੀ ਦੁਕਾਨਦਾਰੀ ਜਿਹੜੀ ਆ, ਜਿਵੇਂ ਸਾਨੂੰ ਕਹਿੰਦੇ ਹੋ ਚੱਲਦੀ ਆ, ਤਾਂ ਤੁਹਾਡੀ ਵੀ ਦੁਕਾਨਦਾਰੀ ਜਿਹੜੀ ਆ ਉਹ ਫੇਕ ਪੋਸਟਾਂ ਦੇ ਸਿਰ 'ਤੇ ਅਤੇ ਤੁਹਾਡੇ ਪੇਜ ਜਿਹੜੇ ਚੱਲਦੇ ਰਹਿਣ। ਆ 3-4 ਗੱਲਾਂ ਕੀਤੀਆਂ ਨੇ ਮੈਂ ਤੈਨੂੰ ਵੀ ਅਤੇ ਭਾਬੀ ਨੂੰ ਵੀ, ਦੋਵਾਂ ਨੂੰ ਕਿਹਾ ਪੇਜਾਂ ਵਾਲੀ ਸੈਟਿੰਗ ਕਰ ਲਿਓ, ਅਤੇ ਦੂਜੀ ਗੱਲ ਜਿਹੜੀ ਪੋਸਟ ਪਾਈ ਆ, ਚੱਲ ਆਹ ਵੀ ਸੁਣ ਲੈ, ਜੇ ਮੇਰੇ ਪੇਜ 'ਤੇ ਪੋਸਟ ਪਈ ਹੋਈ ਆ, ਟੈਕਨੀਕਲ ਸਿਸਟਮ ਹੈ, ਮੰਨ ਲੈ ਮੈਂ ਪੋਸਟ ਕਰਕੇ ਡਿਲੀਟ ਕਰਤੀ, ਸਪੋਜ਼ ਕਰ ਲੈ ਮੈਂ ਪਾਈ ਹੋਵੇ, ਡਿਲੀਟ ਹੋਈ, ਤਾਂ ਉਹ ਰਿਕਾਰਡ ਜਿਹੜਾ ਵਿੱਚੇ ਰਹਿ ਜਾਂਦਾ, ਟੈਕਨੀਕਲ ਟੀਮਾਂ ਉਹ ਰਿਕਾਰਡ ਲੱਭ ਲੈਂਦੀਆਂ ਨੇ। ਜੇ ਮੇਰੇ ਪੇਜ ਤੋਂ ਉਹ ਰਿਕਾਰਡ ਲੱਭਦਾ ਤਾਂ ਮੈਂ ਆਪਣੇ ਪਿਓ ਦਾ ਪੁੱਤ ਨਹੀਂ, ਅਤੇ ਜੇ ਨਹੀਂ ਲੱਭਦਾ ਤਾਂ ਤੂੰ ਆਪਣੇ ਪਿਓ ਦਾ ਪੁੱਤ ਨਹੀਂ। ਅਤੇ ਜੇ ਤੇਰੇ 'ਚ ਅਣਖ ਜਾਗਦੀ ਹੈ, ਜਿਵੇਂ ਮੈਨੂੰ ਲਿਖਿਆ, ਆਹ ਲਿਖਿਆ ਉੱਪਰ ਤੁਹਾਡੇ ਪੇਜ 'ਤੇ, ਤੇਰੇ ਬੰਦਿਆਂ ਦੇ ਪੇਜ 'ਤੇ, ਵੀ ਪਰਵਾਨਿਆਂ 'ਚ ਹੈ ਅਸਲੇ ਦਾ ਜਸਲ ਦੇ ਪਿਓ ਦਾ, ਅਤੇ ਜਾ ਕੇ ਆ ਕੁਸ਼ਤੀ ਦੰਗਲ ਵਿੱਚ, ਮੈਂ ਅਸਲ ਦਾ ਅਤੇ ਮੈਂ ਚੈਲੰਜ ਅਸੈਪਟ ਕਰਦਾ, ਅਤੇ ਜੇ ਤੂੰ ਅਸਲ ਦਾ ਤਾਂ ਉਸ ਕੁਸ਼ਤੀ ਮੁਕਾਬਲੇ 'ਚ ਆ ਕੇ ਵਿਖਾ, ਨੇਕੀ ਪਲੱਸ ਡੱਡਰੀ ਭਾਬੀ ਤੁਹਾਨੂੰ ਦੋਨਾਂ ਨੂੰ, ਇਹ ਮੇਰੇ ਵੱਲੋਂ ਵੀ ਫਿਰ ਚੈਲੰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।